छोटिया छोटिया गल् ने जी थोड़ा थोड़ा भी साफ मतलब कि इनू किस तरीके करिए तो असं एक अपने शहर में बहुत खूबसूरत दिख दे सकते हैं। ये फुटपाथ के नाल नाल एक मिट्टी जमी हुई सी अं सिर्फ मिट्टी साफ कराई है तो तुम यदा जरा डिफरेंस दे सकते हो। साड़ी पूरी कोशिश है जी जिन्हें साढ़े को रिसोर्स ने असी उन्होंने यूज़ करा और ये नाल दी नाल असी मास मोबिलाइजेशन जी इनू असी लोगों के कोल जावे उन्हों की हैल्प भी मंगा क्योंकि जेडे वास्ते भी रिसोर्स की लड़ हों फंड की लड़ फाइनांस की लड़ हों। गंदगी लैके अमृतसर अक्सर सुर्खियों में रहा है लेकिन अज असी तुहानू एक ऐसे शख्स न मिलान जा रहे हैं जो कि अमृतसर की साफ सफाई वास्ते खुद सेवा करता नज़र आ रहा है तो उसने एक टीचा मिथ्या है कि शहर के गंदगी साफ करना है तो गंदगी किवें साफ की जा सकती है जिहड़ा कि काम सरकारां दे ने लेकिन इस संस्था वालों खुद किया जा रहा है। तुसीं सब तो पहला अपनी टीवी स्क्रीन पर देखो कि जिहड़ा काम हो रहा है कि सड़कों पर जिहड़ी मिट्टी बहुत वड्डे पद्धर से पई हुंदी है उसनू साफ कराने का काम किया जा रहा है। सड़कों की ब्यूटीफिकेशन की जा रही है दरअसल वो सड़कों ने जिहड़ियां कि वड्डे रूट दी सड़कों ने तो अक्सर लोगों को शिकायत होंदी है कि सड़कां खराब ने मिट्टी बहुत है तो उस मिट्टी नू इत्थों करके एक चंगी दिख देने की कोशिश की जा रही। तुसीं वेखो कि उत्थे गंदगी कितनी ज़्यादा है तो दूसरे पासे सफाई होने तो बाद इस तरह की कुछ एक शक्ल सामने आ रही है सड़क की तो इसनू जरा एक काम किया जा रहा है एक समाज सेवी संस्था ने अमृतसर के नाम के उत्ते है तो वह इसका काम कर रहे हैं तो उन्होंने कहा कि इसनू साफ सुथरा भी करांगे तो नाल अमृतसर की जिन्नी भी खूबसूरती है उसनू जरा है होर एनहांस किया जाएगा। सरदार साहब किवें तुहाडे मन च आया कि किन्नी की लोड़ है खास करके अगर अमृतसर की गल करिए। सब तो पहलों मैं तुहाडा धन्नवादी हाँ इसनू कवर करने के लिए। मेरा नाम गुरिंदर सिंह जौल मैं टूरिज्म लाइन के हाँ 2004 तो आई एम वर्किंग एज ए टूरिस्ट गाइड इन अमृतसर और जिन्हें फॉरन टूरिस्ट आते हैं उन्होंने असं अपना शहर दिखाने और सानू बड़ी बार ये मायूसी हुंदी आ कि जदों एडा वड्डा इतिहास होवे हैरीटेज होवे एडे प्यारे लोग एडे हार्डवर्किंग लोग होन ते शहर दे विच जगह जगह ते गंद देखन नू मिलदा कूड़ा देखन नू मिलदा ते फिर उस तों सानू थोड़ी जी इंस्पीरेशन होई कि छोटिया छोटिया गल्लां ने जिही थोड़ा थोड़ा भी साफ मतलब कि इहनू किसे तरीके दे नाल करिए तो असीं एक अपने शहर नू बहुत खूबसूरत दिख दे सकते हैं और इस परपज़ के लिए ही अमृतसर फाउंडेशन नाँ की जिहड़ी संस्था वा उसनू होंद विच लिआंदा। मेरे नाल विवेक गोरा जी ने भी साडे अमृतसर फाउंडेशन के मैंबर ने और साडा जिहड़ा परपज़ आ जिहड़ा साडा परपज़ आ ओह आ कि बहुत ही थोड़े एफर्ट्स के नाल थोड़े पैसे के नाल असीं शहर नू वधिया तरीके दे नाल प्रजेंट किवें करना वा वधिया तरीके दे नाल इहनू खूबसूरत किवें बख्श सकते हैं किवें दे सकते तो हुण की है तुसीं आ देख सकते हो कि सिर्फ ये फुटपाथ के नाल नाल एक मिट्टी जमी हुई सी अं सिर्फ मिट्टी साफ कराई है तो तुम यदा जरा डिफरेंस दे सकते हो और बिल्कुल थोड़े जे पैसों के नाल असी जो इसनों पेंट करा दें तो बेच फुल बूटे लवा दें तो मैं समझना कि बिल्कुल ही एक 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 यदा रूप जरा बदल जाएगा। असी घर सफाई करते हैं जो घरों बाहर निकलते हैं तो एक जो सा फुटपाथ आ गंदा फुटपाथ जरा सू वेलकम करता वा जो कैची गल नहीं अज मैं मेरे ख्याल के नाल जे सारे लोग साथ देन तो सानू कोई बहुता भी सरकार अल ध्यान देने की लोड़ नहीं असीं ये थोड़ा थोड़ा ही आप भी कर सकते हैं। पर कारण की सफाई क्यों नहीं होंदी इत्थों दी सफाई सर जिहड़े साडे डिपार्टमेंट्स ने वो ज़्यादा ईमानदार नहीं गए अपनी ड्यूटीज़ के लिए और मैं ये समझना कि जे कि आ हुण कोई बहुत ही वड्डी गल नहीं गी जे कोई मशीन आ जाए तो उन्हूं कितें तिना महीनों के एक बार भी वो साफ कर दे तो ये जो सा शहर है वह लिशकन लग पै सकता है। बहुत छोटिया छोटिया गल्लां ने जिहड़ियां जिन्ना लही ध्यान नहीं दे रहे हूँ तुम ये भी दिखाने कि देखो कितनी गंदगी है तो इतने इतने पेंट तो भाजी होया पर फिर भी गंदगी बहुत है तुसी देखो कि गोडे गोडे मैल चंबड़ी है। हाँ जी इनू असी बिल्कुल वेखो ये किड्डी वड्डी गल आ कि इनू साफ करके तो इनू रंग कर देना ये कोई वड्डी गल नहीं और दूजी गल मैं इत्थे होर दसना चाहवागा कि G20 होने जा रहा और सरकार नू इहदे वल ध्यान देने की लोड़ है शहर नू लिशकाउन की लोड़ है और बहुत ही छोटे एफर्ट्स के नाल थोड़े पैसों के नाल इनू तुसीं बहुत खूबसूरत बना सकते जे कोई बहुत वड्डी गल नहीं गी मैं जो समझना सो इस करके G20 के जे असी जो सम्मेलन हो जा रहा G20 मुल्कों के जोड़े डेलीगेशन आ रहे हैं मैं समझना कि सानू शहर नू बिल्कुल लिशका देना चाहिए तो
ਉਹਦੇ ਵਿੱਚ ਅੰਮ੍ਰਿਤਸਰ ਦੇ ਜਿੰਨੇ ਸਿਟੀਜ਼ਨਸ ਨੇ ਜਿੰਨੇ ਲੋਕ ਨੇ ਉਹਨਾਂ ਦੀ ਸ਼ਮੂਲੀਅਤ ਤੇ ਸਰਕਾਰ ਦੀ ਸ਼ਮੂਲੀਅਤ ਦੋਵੇਂ ਹੀ ਕੰਮ ਕਰਨਾ ਹੈ। ਜੇ ਅਸੀਂ ਕਹੀਏ ਕਿ ਸਰਕਾਰ ਦੀਆਂ ਏਜੰਸੀਆਂ ਹੀ ਕਰਨ ਉਹ ਵੀ ਗੱਲ ਨਹੀਂ ਬਣਦੀ, ਲੋਕਾਂ ਨੂੰ ਵੀ ਬਿਲਕੁਲ ਰਿਸਪੋਨਸੀਬਲ ਹੋਣ ਦੀ ਲੋੜ ਆ। ਲੋਕਾਂ ਨੂੰ ਖੁਦ ਜਿਹੜਾ ਕੂੜਾ ਕਰਕਟ ਹੈ ਆਪਣੀਆਂ ਦੁਕਾਨਾਂ ਦੇ ਘੱਟੋ ਘੱਟ ਤੁਸੀਂ ਕੁਝ ਨਹੀਂ ਕਰਨਾ ਤੇ ਆਪਣੀ ਦੁਕਾਨ ਦੇ ਸਾਹਮਣੇ ਇੱਕ ਬੂਟਾ ਤੁਸੀਂ ਅਡਾਪਟ ਕਰ ਲਓ। ਆ ਫੁੱਟਪਾਥ ਆ, ਕਿੰਨੀਆਂ ਦੁਕਾਨਾਂ ਨੇ, ਤੁਸੀਂ ਆਪਣੀ ਦੁਕਾਨ ਦੇ ਗਾੜੀ ਹੀ ਇੱਕ ਬੂਟਾ ਅਡਾਪਟ ਕਰ ਲਓ, ਆਪਣੀ ਦੁਕਾਨ ਦਾ ਜਿਹੜਾ ਤੁਸੀਂ ਸਾਫ਼ ਕਰ ਲਓ, ਤੇ ਮੈਂ ਸਮਝਣਾ ਵੀ ਤੁਹਾਨੂੰ ਕਿਸੇ ਸਰਕਾਰ ਵੱਲ ਜਿਹੜਾ ਵਾ ਝੱਕਣ ਦੀ ਲੋੜ ਨਹੀਂ। ਭਾਜੀ ਕਿਵੇਂ ਮਨ 'ਚ ਆਇਆ ਕਿ ਤੁਸੀਂ ਇਸ ਤਰ੍ਹਾਂ ਨੂੰ ਸ਼ੁਰੂ ਕਰਨਾ ਚਾਹੀਦਾ? ਹਾਂਜੀ, ਆਪਾਂ ਵੈਸੇ ਵੀ ਕੰਮ ਕਰਾਉਂਦੇ ਰਹਿੰਦੇ ਅੱਗੇ ਵੀ, ਅਤੇ ਵੈਸੇ ਵੀ ਮੈਂਬਰ ਪੰਚਾਇਤ ਵੀ ਮੈਂ ਆਪਣੇ ਕਲੋਨੀ ਦੇ ਵਿੱਚ, ਅਤੇ ਭਾਜੀ ਕਹਿੰਦੇ ਅਸੀਂ ਇਹ ਕੰਮ ਕਰਨਾ, ਮੈਂ ਕਿਹਾ ਅਸੀਂ ਤੁਹਾਡੇ ਨਾਲ ਆ, ਜਿੱਥੇ ਤੁਸੀਂ ਕਹੋਗੇ ਆਪਾਂ ਸੰਯੋਗ ਦਵਾਂਗੇ, ਨਾਲ ਤੁਰਾਂਗੇ ਵੀ ਨਾਲ ਤੁਹਾਡੇ। ਅਤੇ ਭਾਜੀ ਹੁਣ ਇਸ ਸੜਕ ਨੂੰ ਪੂਰਾ ਸਾਫ਼ ਕੀਤਾ ਜਾਏਗਾ? ਸਾਡੀ ਪੂਰੀ ਕੋਸ਼ਿਸ਼ ਹੈ ਜੀ, ਜਿੰਨੇ ਸਾਡੇ ਕੋਲ ਰਿਸੋਰਸਿਸ ਨੇ ਅਸੀਂ ਉਹਨਾਂ ਨੂੰ ਯੂਜ਼ ਕਰਾਂਗੇ, ਔਰ ਇਹਦੇ ਨਾਲ ਦੀ ਨਾਲ ਅਸੀਂ ਮਾਸ ਮੋਬਲਾਈਜੇਸ਼ਨ ਜਿਹੜੀ ਆ ਇਹਨੂੰ ਅਸੀਂ ਲੋਕਾਂ ਦੇ ਕੋਲ ਜਾਵਾਂਗੇ, ਉਹਨਾਂ ਦੀ ਹੈਲਪ ਵੀ ਮੰਗਾਂਗੇ, ਕਿਉਂਕਿ ਜਿਹੜੇ ਇਹਦੇ ਵਾਸਤੇ ਵੀ ਰਿਸੋਰਸਿਸ ਦੀ ਲੋੜ ਹੁੰਦੀ ਆ, ਫੰਡਸ ਦੀ ਲੋੜ, ਫਾਈਨਾਂਸ ਦੀ ਲੋੜ ਹੁੰਦੀ ਆ। ਅਸੀਂ ਲੋਕਾਂ ਦੀ ਸ਼ਮੂਲੀਅਤ, ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦੀ ਸ਼ਮੂਲੀਅਤ ਕਰਾ ਕੇ ਅਤੇ ਉਹਨਾਂ ਦੇ ਵਿੱਚ ਸੈਂਸ ਆਫ ਰਿਸਪੋਂਸੀਬਿਲਟੀ ਜਿਹੜੀ ਆ ਉਹ ਵੀ ਲਿਆਂਦੀ ਜਾ ਸਕੇ, ਤਾਂ ਕਿ ਅੱਗੇ ਤੋਂ ਆਪੋ ਆਪਣੇ ਉਹ ਸਾਹਮਣੇ ਜਿਹੜਾ ਉਹਨਾਂ ਦਾ ਏਰੀਆ ਵਾ ਜਾਂ ਜਿਹੜਾ ਫੁੱਟਪਾਥ ਆ ਉਹਨੂੰ ਉਹ ਖੁਦ ਸਾਫ਼ ਰੱਖਣ, ਉਹਨਾਂ ਦੇ ਵਿੱਚ ਇੱਕ ਸੈਂਸ ਆਫ ਰਿਸਪੋਂਸੀਬਿਲਟੀ ਵੀ ਸਾਡਾ ਪਰਪਸ ਆ ਕ੍ਰੀਏਟ ਕਰਦਾ। ਦੇਖੋ ਕਿੰਨੀ ਜ਼ਿਆਦਾ ਮਿੱਟੀ ਇੱਥੇ ਜਿਹੜੀ ਨਜ਼ਰ ਆ ਰਹੀ ਹੈ, ਤਾਂ ਅਗਰ ਇਸ ਨੂੰ ਪਿੱਛੇ ਕੀਤਾ ਜਾਵੇ ਤਾਂ ਬਹੁਤ ਹੱਲ ਹੋ ਸਕਦਾ ਜੀ। ਸਰ ਵੈਸੇ ਵੀ ਇਹ ਪੰਚਾਇਤੀ ਏਰੀਆ ਆਉਂਦਾ, ਕੁਛ ਏਰੀਆ ਸਾਡਾ ਸਿਰਫ ਇਹ ਅਤੇ ਮਜੀਠਾ ਰੋਡ ਪੰਚਾਇਤ ਦੇ ਵਿੱਚ ਪਾਇਆ ਗਿਆ, ਬਾਕੀ ਵੈਸੇ ਕਾਰਪੋਰੇਸ਼ਨ ਦੀਆਂ ਮਸ਼ੀਨਾਂ ਆਉਂਦੀਆਂ ਪਿੱਛੇ, ਅਤੇ ਇੱਥੇ ਬਿਲਕੁਲ ਵੀ ਨਹੀਂ ਕੰਮ ਹੋ ਰਿਹਾ, ਨਾ ਇੱਥੇ PWD ਵਾਲੇ ਆ ਰਹੇ ਨਾ ਕੋਈ ਆ ਰਿਹਾ। ਅਤੇ ਕਿਰਪਾ ਕਰ ਮਤਲਬ ਕਿ ਇਹੀ ਕਹਿੰਦੇ ਆ PWD ਵਾਲੇ ਜਿਨ੍ਹਾਂ ਦੇ ਅੰਡਰ ਆਉਂਦੇ ਆ, ਅਤੇ ਉਹ ਵੀ ਇਹਦੇ ਨਾਲ ਸਹਿਯੋਗ ਦੇਣ ਸਾਡੇ। ਤੁਸੀਂ ਦੇਖ ਸਕਦੇ ਹੋ ਕਿ ਦੋਨੋਂ ਜਿਹੜੇ ਸ਼ਖਸ ਨੇ ਇਸ ਵੇਲੇ ਉਹਨਾਂ ਵੱਲੋਂ ਜਿਹੜਾ ਹੈ ਸਫਾਈ ਕੀਤੀ ਜਾ ਰਹੀ, ਖੁਦ ਆਪ ਸੇਵਾ ਕਰ ਰਹੇ ਨੇ, ਤਾਂ ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਨਵੇਕਲਾ ਪ੍ਰਯਾਸ ਹੈ ਕਿ ਗੁਰੂ ਨਗਰੀ ਅੰਮ੍ਰਿਤਸਰ ਨੂੰ ਕਿਵੇਂ ਸਾਫ਼ ਸੁਥਰਾ ਕੀਤਾ ਜਾ ਸਕਦਾ ਹੈ, ਉਹਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਵੇਖੋ ਕਿ ਆਪ ਲੱਗ ਕੇ ਸਮਝਾਇਆ ਜਾ ਰਿਹਾ ਹੈ ਲੋਕਾਂ ਨੂੰ ਕਿ ਕਿਵੇਂ ਉਹ ਇਸ ਨੂੰ ਠੀਕ ਕਰ ਸਕਦੇ ਨੇ, ਤਾਂ ਉਹਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਅਤੇ ਸਰ ਇਹ ਜਿਹੜੇ ਫੁੱਟਪਾਥ ਨੇ ਇੱਥੇ ਕੀ ਕੀਤਾ ਜਾਏਗਾ ਜਿਹੜੇ ਅਸੀਂ ਫੁੱਟਪਾਥ? ਸਰ ਅਸੀਂ ਨਾ ਬਹੁਤ ਹੀ ਫਲਾਵਰਸ ਇੱਧਰ ਇਸ ਪਾਸੇ ਅਸੀਂ ਫਲਾਵਰਸ ਲਗਾਵਾਂਗੇ, ਦੂਸਰੇ ਪਾਸੇ ਅਸੀਂ ਕੁਛ ਜਿਹੜੇ ਡੈਕੋਰੇਟਿਵ ਪਲਾਂਟਸ ਹੋਣਗੇ ਉਹ ਅਸੀਂ ਲਗਾਉਣ ਜਾ ਰਹੇ ਹਾਂ, ਔਰ ਇਸ ਨੂੰ ਅਸੀਂ ਖੂਬਸੂਰਤ ਦਿਖਾਵਾਂਗੇ ਕਿ ਤੁਸੀਂ ਥੋੜ੍ਹੇ ਪੈਸਿਆਂ ਦੇ ਨਾਲ ਅਤੇ ਇੱਕ ਪ੍ਰੋਫੈਸ਼ਨਲ ਸੇਵਾ ਦੇ ਨਾਲ ਤੁਸੀਂ ਇਹਨੂੰ ਕਿਵੇਂ ਇੱਕ ਮਤਲਬ ਖੂਬਸੂਰਤ ਦਿਖ ਦੇ ਸਕਦੇ ਹੋ। ਤਾਂ ਉਹ ਇਹ ਸਾਡਾ ਪਰਪਸ ਆ ਜੀ, ਸ਼ਹਿਰ ਨੂੰ ਖੂਬਸੂਰਤ ਬਣਾਉਣ ਦਾ ਸਾਡਾ ਇੱਕ ਇਨੀਸ਼ੀਏਟਿਵ ਅਸੀਂ ਲਿਆ ਆ, ਔਰ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਈ ਥਿੰਕ ਵੀ ਵਿਲ ਬੀ ਸਕਸੈਸਫੁਲ ਇਨ ਇਟ। ਗੁਰੂ ਸਾਹਿਬ ਦੇ ਸਿਧਾਂਤ ਕਾਇਮ। ਬਿਲਕੁਲ ਸਰ, ਬਿਲਕੁਲ। ਵੇਖੋ ਜਿਹੜਾ ਅੰਮ੍ਰਿਤਸਰ ਹੈ ਨਾ, ਇਹ ਹੈ ਹੀ ਕਿਰਤੀਆਂ ਦਾ ਸ਼ਹਿਰ ਆ। ਜਦੋਂ ਬਹੁਤ ਸਾਰੇ ਲੋਕ ਆਏ ਨਾ, ਜਦੋਂ ਗੁਰੂ ਰਾਮਦਾਸ ਜੀ ਤੋਂ, ਗੁਰੂ ਰਾਮਦਾਸ ਜੀ ਨੇ ਕਿ ਤੁਹਾਨੂੰ ਅਸੀਂ ਫ੍ਰੀ ਜਗ੍ਹਾ ਦੇਵਾਂਗੇ, ਤਾਂ ਲੋਕਾਂ ਨੇ ਕਿਹਾ ਵੀ ਸਾਨੂੰ ਫ੍ਰੀ ਜਗ੍ਹਾ ਦੀ ਲੋੜ ਨਹੀਂ ਗੁਰੂ ਸਾਹਿਬ, ਸਾਨੂੰ ਕਿਰਤ ਚਾਹੀਦੀ ਆ ਅਤੇ ਉਹਦੇ ਵਿੱਚ ਬਰਕਤ ਚਾਹੀਦੀ ਆ। ਅਤੇ ਗੁਰੂ ਸਾਹਿਬ ਨੇ ਕਿਹਾ ਇਸ ਤਰ੍ਹਾਂ ਹੀ ਹੋਏਗਾ। ਅੰਮ੍ਰਿਤਸਰ ਸ਼ਹਿਰ ਬਾਗਾਂ ਦਾ ਸ਼ਹਿਰ ਸੀ, ਅੰਮ੍ਰਿਤਸਰ ਸ਼ਹਿਰ ਇਹ ਬੜਾ ਖੂਬਸੂਰਤ ਸ਼ਹਿਰ ਸੀ, ਅਸੀਂ ਉਹਨੂੰ ਫਿਰ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਛੋਟੇ ਛੋਟੇ ਐਫਰਟਸ, ਛੋਟੇ ਛੋਟੇ ਐਫਰਟਸ, ਤਾਂ ਅਸੀਂ ਚਾਹਾਂਗੇ ਹਰ ਅੰਮ੍ਰਿਤਸਰ 15 ਲੱਖ ਲੋਕ ਅੰਮ੍ਰਿਤਸਰ ਦੇ ਵਿੱਚ ਨੇ, ਅਸੀਂ ਚਾਹਾਂਗੇ ਕਿ ਹਰ ਸ਼ਖਸ ਜਿਹੜਾ ਅੰਮ੍ਰਿਤਸਰ ਦਾ ਉਹ ਆਪਣੀ ਸੰਜੀਦਗੀ ਦੇ ਨਾਲ ਆਪਣਾ ਕੁਛ ਨਾ ਕੁਛ ਦਿਨ ਦੇ ਵਿੱਚ, ਭਾਵੇਂ ਉਹ ਇੱਕ ਲਿਫਾਫਾ ਹੀ ਚੁੱਕ ਕੇ ਕਿਸੇ ਡਸਟਬੀਨ 'ਚ ਪਾ ਦੇਵੇ, ਦੈਟ ਵਿਲ ਬੀ ਇਹ ਸਰਵਿਸ ਟੂ ਸ਼੍ਰੀ ਗੁਰੂ ਰਾਮਦਾਸ ਜੀ ਅੰਮ੍ਰਿਤਸਰ। ਤਾਂ ਇਹ ਇੱਕ ਨਵੇਕਲੀ ਪਹਿਲ ਜਿਹੜੀ ਹੈ, ਨਵੇਕਲੀ ਗੱਲ ਸਾਹਮਣੇ ਆਈ ਹੈ ਕਿ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਇੱਕ ਪ੍ਰਯਾਸ ਕੀਤਾ ਗਿਆ ਹੈ। ਉਹਨਾਂ ਨੇ ਕਹਿਣਾ ਕਿ ਅਸੀਂ ਕੋਈ ਵੱਡੇ ਲੋਕ ਨਹੀਂ, ਅਸੀਂ ਮਹਿਜ ਇੱਕ ਛੋਟੇ ਸਮਾਜ ਸੇਵੀ ਹਾਂ, ਅੰਮ੍ਰਿਤਸਰ 'ਚ ਰਹਿੰਦੇ ਹਾਂ, ਅੰਮ੍ਰਿਤਸਰ ਨੇ ਸਾਨੂੰ ਬਹੁਤ ਕੁਝ ਦਿੱਤਾ ਅਤੇ ਅੱਜ ਜ਼ਰੂਰਤ ਹੈ ਕਿ ਅਸੀਂ ਵੀ ਅੰਮ੍ਰਿਤਸਰ ਨੂੰ ਦਈਏ। ਉਹ ਅੰਮ੍ਰਿਤਸਰ ਸਾਹਿਬ ਜਿਹੜਾ ਕਿ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ, ਉਹ ਅੰਮ੍ਰਿਤਸਰ ਸਾਹਿਬ ਜੋ ਕਿ ਆਪਣੇ ਬਾਗਾ ਕਰਕੇ ਜਾਣਿਆ ਜਾਂਦਾ ਸੀ, ਉਹ ਅੰਮ੍ਰਿਤਸਰ ਸਾਹਿਬ ਜਿਹੜਾ ਆਪਣੀ ਖੂਬਸੂਰਤੀ ਕਰਕੇ ਜਾਣਿਆ ਜਾਂਦਾ ਸੀ, ਤਾਂ ਉੱਥੇ ਸੜਕਾਂ 'ਤੇ ਸਫਾਈ ਦੀ ਸੇਵਾ ਇਹ ਲੋਕ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਸੜਕਾਂ 'ਤੇ ਜਾਂਦੇ ਹਾਂ ਕਿ ਜਿੱਥੇ ਵੀ ਕੋਈ ਮਿੱਟੀ ਹੁੰਦੀ ਹੈ ਉੱਥੋਂ ਚੁੱਕਣੇ ਹਾਂ, ਔਰ ਬਕਾਇਦਾ ਸੜਕ ਨੂੰ ਸਾਫ਼ ਕੀਤਾ ਜਾਂਦਾ ਹੈ। ਤਾਂ G20 ਆ ਰਿਹਾ, ਤਾਂ ਉਸ ਤੋਂ ਪਹਿਲੇ ਜਿਹੜੇ ਸਮਾਜ ਸੇਵੀ ਜਥੇਬੰਦੀਆਂ ਅੰਮ੍ਰਿਤਸਰ ਦੀ ਦਿੱਖ ਨੂੰ ਸਾਫ਼ ਸੁਥਰਾ ਦਿਖਾਉਣ ਵਾਸਤੇ ਆਪਣੇ ਵੱਲੋਂ ਇਹ ਪ੍ਰਯਾਸ ਕਰ ਰਹੇ ਨੇ। ਤਾਂ ਇੱਕ ਸ਼ਲਾਘਾਯੋਗ ਉਪਰਾਲਾ ਹੈ, ਉਮੀਦ ਕਰਦੇ ਹੋਰ ਵੀ ਲੋਕ ਅੱਗੇ ਆਉਣਗੇ ਤਾਂ ਕਿ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, ਗ੍ਰੇਟ ਪੰਜਾਬ TV, ਅੰਮ੍ਰਿਤਸਰ।